इन्हीं दिन सरकारी कर्मचारी चारे पासे अपनियां मंगां नूं लै के सरकार खिलाफ रोस प्रदर्शन करदे नजर आ रहे ने। ताजा मामला समराला तो है जिथे के समराला नगर कौंसल विखे सफाई सेवका ने अपनी मंगां नूं लै के कौंसल दफ्तर नूं ताला जड़ दिता। सफाई सेवका ने पंजाब सरकार ते कौंसल प्रशासन खिलाफ नारेबाजी की। धरने के चलद नगर कौंसल स्टाफ नूं भी बाहर ही बैठना पिया। सफाई सेवका की मंग है कि उन्हां दी तनखाह च वाधा किया जाए अते कच्चे मुलाजमान नूं पक्का किया जाए। रोस मुजहरा कर रहे सफाई सेवका ने कहा कि वह लंबे समय तो अपनी हकी मंगा नूं लै के संघर्ष कर रहे ने। उन्हां नूं करोना काल समय भी कोई मेहनताना नहीं दिता गया। उन्हां नूं सिर्फ 7,000 रुपये तनखाह दी जाती है जिस नाल गुजारा करना बहुत मुश्किल है। वह अपनियां मंगां नूं लै के हलका विधायक SDM दे कौंसल प्रधान नूं भी मिल चुके ने पर किसी ने उन्हां दी सुनवाई नहीं की। मजबूरी च अज उन्हां नूं कौंसल दफ्तर नूं ताला लाना पिया। सफाई सेवका ने कौंसल दे लेखाकार उपर भी कमीशन मंगण दे दोष लगाए ने। रघुवीर लाल प्रधान सफाई सेवक यूनियन पंजाब ब्रांच समराला नगर कौंसलर ਜਿਹੜਾ ਅੱਜ ਕਮੇਟੀ ਦਫ਼ਤਰ ਧਰਨਾ ਲਾਇਆ ਗਿਆ ਕੀ ਕਾਰਨ ਹੈ ਜੀ ਧਰਨਾ ਲਾਇਆ? ਇਹ ਸਰ ਧਰਨਾ ਅਸੀਂ ਜਿੱਦਾਂ ਕਿ ਸਾਡਾ ਪਿਛਲੇ ਸਾਲ ਇਸੇ ਹੀ ਮਈ ਦੇ ਮਹੀਨੇ ਅਣਮਿੱਥੇ ਸਮੇਂ ਲਈ ਹੜਤਾਲ ਪੂਰੇ ਪੰਜਾਬ ਭਰ 'ਚ ਕੀਤੀ ਗਈ ਸੀ। ਉਸ ਟਾਈਮ ਸਾਡੀ ਜੋ ਹਾਈ ਕਮਾਂਡ ਆ ਪੰਜਾਬ ਦੀ ਸੂਬਾ ਪ੍ਰਧਾਨ ਜਨਰਲ ਸਕੱਤਰ ਤਾਂ ਸਾਡੇ ਬਾਕੀ ਜਿੰਨੇ ਵੀ ਅਹੁਦੇਦਾਰ ਨੇ ਪੰਜਾਬ ਲੈਵਲ ਦੇ ਉਹਨਾਂ ਦੀ ਬੈਠ ਕੇ ਮੀਟਿੰਗ ਦੇ ਵਿੱਚ CM ਕੈਪਟਨ ਦੀ ਸਰਕਾਰ ਸੀ उस टाइम ब्रह्मेंद्रा लोकल बाडी मंत्री सीगे उन्होंने बैठ के जो हड़ताल खत्म करने तो पहले फैसला तय होया सी कि जिन्हें भी सफाई कर्मचारी सीवरमैन जिन्हें भी आउटसोर्स पर काम कर रहे हैं उन्होंने सारियां नूं कमेटी के अधीन लिया जाएगा कनैक्ट बेस किया जाएगा तो डिसीडेट दिता जाएगा। उस दे मुताबक अज इसे ही मई के महीने एक साल हो गया। एक साल तो सरकार ने नोटिफिकेशन जारी किया होया कि नियुक्ति पत्र दिते जाण कनैक्ट बेस पर किए जा। उस तो अलावा जिदा कि बाकी सरकारां दे मुताबक तनखाह 6 महीने बाद वधदी आ डिसीडेट वो सारे पंजाब 'च लागू हुंदा जी ते बाकी सारियां पंजाब दियां कमेटियां 'च मिल भी रहा बकाया भी मिल गया तो वधिया तनखाह भी लागू की गई है। सो असी अकाउंटेंट साहब EO प्रधान जी कोल सारियां नूं बेनती की कि साडी जिदा कि चिट्ठियां असी दित्तियां ने इन्हां नूं वो चिट्ठियां दे मुताबक बाकी कमेटियां दे रही ने सानूं बनदा बकाया साडी तनखाह लागू की जाए। सो सानूं EO साहब ने भरोसा दिता प्रधान जी ने भी तो अकाउंटेंट साहब भी कहते कोई नहीं जी दवांगे दवांगे लेकिन साड़ी कोई सुनवाई नहीं हो रही ना सानूं वधी तनखाह दित्ती जांदी आ जो कि 2020 तो 9,978 रुपये रेट हैगा DC रेट का चल रहा उही ही सानूं 2 साल तो मिल रहा। असी इन्हां नूं फिर गुजारिश की कि सर आ चिट्ठियां ने इस मुताबक फलानी फलानी कमेटी आ खन्ना कमेटी सानवाली कमेटी मरेकोला कमेटी होर पंजाब दीआं बहुत सारियां कमेटियां ने फिरोजपुर साइड तरन तारण साइड सारिया ही कमेटियां दे विच वह लागू की गई तनखा और मिल भी रही है बकाया भी दिता गया लेकिन असी इन्हां नूं कहा सर बाकी कमेटी दे रहे हो तो साडा बनदा बकाया साडी बनदी तनखा लागू की जाए। वो कहिंदे असी कोई तनखा नहीं लागू कर सकते कोई बकाया नहीं दे सकते जबकि 6वें पे कमीशन की रिपोर्ट के मुताबक इन्हां ने 16 तो लैके हुण तक अपना बनदा बकाया भी और बनदी जो वाधी तनखा सी वह भी लागू हो गई आ। सो असी इन्हां नूं कहा भी देखो जी साडे तां सैकड़ां 'च वाधे आ 100 रुपईआं 'च वाधे आ वो तो साडा वाधा किया जाए लेकिन उस दे मुताबक साडे अकाउंटेंट साहब गुरप्रीत जी मन नहीं रहे वो कदे कहंदे EO साहब नूं पुछ के ना मनण दा कारण वो कहंदे असी दे नहीं सकते साडे कोल बजट है नहीं जबकि इन्हां दे बणदे बकाए लखां दे विच उहदे वास्ते कमेटी कोल बजट सी तां साडी दे तनखाह देण वास्ते वधिया तनखाह ते बकाया देण वास्ते इन्हां कोल बजट है नहीं। सो असी उन्हां नूं बेनती की कि सर देखो असी जायज़ मंग आ साडी वो सानू मंजूर की जाए अगर थोड़ा नहीं किसी गल का पता है तो नाल दी कमेटी पूछा जाए उन्होंने फोन करो कि इन्नी तनखाह तुसीं किस हिसाब नाल दे रहे हो किस हिसाब नाल बकाया दिता उस हिसाब नाल सानू बनदा बकाया दे दो तो बनदी तनखाह दो। वो कहंदे नहीं जी असीं कितें नहीं गल करनी हैगी लेकिन असीं ना देना ना दे सकदे आ। हुण जिहड़ी तुसीं तालाबंदी कीती आ किन्ने कु टाइम तक लागू रहेगी? ये सारे का कोई टाइम नहीं जी जिदां मैं समय लिए असीं हड़ताल की आ उस ही हिसाब किताब नाल असीं 16 तरीक नूं मंग पत्र दिता जी प्रधान जी नूं करनवीर सिंह ढिल्लों नूं जी EO साहब नूं अपने SDM साहब नूं जी ते MLA साहब नूं। तकरीबन 10 बज चुके आ तुहाडे कोल कोई अधिकारी आया? साडे कोल सर कोई अधिकारी नहीं आया कोई अफिसर साहबान नहीं आया कोई भी उच्च अधिकारी ने आके साडी सार नहीं लिती। असीं दफ्तर खुलदा किन्ने बजे आ? सर 9 बजे खुलदा हैगा। सो असीं 6 बजे का धरना लाया होया 6 बजे असीं सारे
जिंदे लाए तालाबाजी की हुई है। साढ़े जिन्हें भी इंपलाइज ने बच्चे लेडीज़ या जेंट्स सारे इतने बैठे ने हाजिर। सो असी जिन्ना चर साड़िया हकी मंगा ने वो साडा बनता बकाया वाधी तनखा लागू नहीं की जाऊगी और नहीं बकाया बनता दिता गया उन्ना चर ही जिंदा नहीं खुलेगा। हाँ जी, की नाम? मेरा नाम सुरेंद्र कुमार है जी। मैं धरना लगाया है, की कारण है? धरना लगाने का कारण सफाई कर्मचारियों दी कुछ हकी मंगा ने उन्होंने लैके धरना ला के बैठे असी पिछली 13 तरीक तो अज 7 दिन हो चुके ने। असी 16 तरीक न अपनी मंगा नू लैके एक मंग पत्र जिहड़ा वक् वक् संस्थावां विच नगर कौंसल समराला SDM साहब ते विधायक साहब कोल भी अपना मंग पत्र पहुँचाया। उहदे विच असी इन्हां नू आगाह किया सी भई साडियां मंगां जे अगले 2 दिनां विच ना पूरियां होईआं तां असी 19 तरीक नू दफ्तर दा ताला बंद करके दफ्तर मूहरे बैठांगे ते साडियां मंगां जिस मौके तक जद तक पूरियां नहीं होणगीआं असी दफ्तर दा जिंदा नहीं खोलण दे। की कारण की आ मंगां क्यों नहीं पूरियां हो रहीआं तुहाडीआं? मंगा देखो जी, अज कल थोनू पता भी करप्शन का जमाना, लोग गरीबों तो गरीबों का ही ढिड वट वट खाई जाते हैं। वो चाहे कोई नगर कौंसल का EO आ, अकाउंटेंट आ, या फिर नगर कौंसल का प्रधान आ, या कोई SDM आ, या चाहे कोई विधायक आ, यानी इन्हां दी मिली भगत तो बगैर कुछ नहीं हुंदा। अज असी जिहड़ा संताप भुगत रहे हाँ ये मिली भुगता पिछले 2 साल तक दियां बकाया साडियां तनखाह पईआं ने, बकाया बनदा वा उस सानू देण दी साडी कोई सुनवाई नहीं की जा रही। इस विषय च असी सफाई सेवक यूनियन पंजाब साडी हाई कमांड प्रधान सूबा प्रधान अशोक कुमार सारवान जी नाल भी साडी गल होई आ अते असी इस संघर्ष नू पंजाब पद्धर ते भी लैके खड़न की कोशिश दे विच हाँ, जे नहीं साडियां मंगां पूरियां होईआं तां। किन्ने क टाइम तक यह लॉक लग्या रहेगा? अज दा दिन रहेगा जां किदां? यह लॉक उन्ने टाइम तक लग्या रहेगा जिन्ना टाइम तक साढ़े सफाई कर्मचारियों के खाते विच नवीं बनती तनखा नहीं पै जाती और उन्हां दा बकाया नहीं पै जाता। जिहड़े तुहाडे ठेकेदार ने उन्हां नाल कोई गलबात होई तुहाडी? ठेकेदारां नाल गल हुंदी आ, ठेकेदार साहब नूं असीं कहिंदे आ भई ਨਵੇਂ ਰੇਟ ਦੇ ਬਿੱਲ ਬਣਾ ਕੇ ਦਿਓ ਤਾਂ ਉਹਦਾ ਇਹ ਜਵਾਬ ਹੁੰਦਾ ਵੀ ਮੈਨੂੰ ਦਫ਼ਤਰ ਵੱਲੋਂ ਅਲਾਊਟ ਨਹੀਂ ਹੁੰਦਾ, ਉਹ ਮਨਾ ਕਰਦੇ ਨੇ ਵੀ ਨਵੇਂ ਰੇਟ ਦੀ ਕੋਈ ਤਨਖਾਹ ਨਹੀਂ ਬਣਾਉਣੀ, ਕੋਈ ਬਿੱਲ ਨਹੀਂ ਬਣਾਉਣਾ। ਸੁਣਨ ਵਿੱਚ ਆਇਆ ਕਿ ਅਕਾਊਂਟੈਂਟ ਸਾਹਿਬ ਨੂੰ ਤਾਂ ਉੱਪਰੋਂ ਹਦਾਇਤਾਂ ਜਾਂ ਸੀ ਕਿ ਪਾਸ ਕਰ ਦਿਓ ਇਹਨਾਂ ਦੇ ਬਿੱਲ ਜਿਹੜੇ ਰਹਿੰਦੇ ਆ ਬਕਾਇਆ। ਹੁਣ ਇਹ ਅਕਾਊਂਟੈਂਟ ਸਾਹਿਬ 'ਤੇ ਡਿਪੈਂਡ ਕਰਦਾ, ਸਾਡੇ ਸਾਹਮਣੇ MLA ਸਾਹਿਬ ਕਹਿ ਕੇ ਗਏ ਨੇ, ਸਾਡੇ ਸਾਹਮਣੇ ਨਗਰ ਕੌਂਸਲ ਦੇ ਪ੍ਰਧਾਨ ਕਰਨਵੀਰ ਸਾਹਿਬ ਨੇ ਵੀ ਕਿਹਾ ਵੀ ਇਹਨਾਂ ਦਾ ਜਿਹੜਾ ਬਣਦਾ ਕੰਮ ਕਰਦੇ ਕਿਉਂ ਨਹੀਂ। ਉਹ ਅਕਾਊਂਟੈਂਟ ਸਾਹਿਬ ਹੀ ਕੁਛ ਆਪਣੇ ਕੋਲੋਂ ਦੱਸੀ ਜਾਂਦਾ ਵੀ ਇਹ ਇਹਨਾਂ ਦਾ ਬਣਦਾ ਨਹੀਂ ਹੈਗਾ, ਉਹ ਉਹਨਾਂ ਦਾ ਬਣਦਾ ਵਾ। ਹੁਣ ਪਿਛਲੇ ਸਾਲ ਇਸੇ ਮਹੀਨੇ ਅਸੀਂ ਇਸੇ ਜਗ੍ਹਾ 'ਤੇ ਜਦ ਹੜਤਾਲ 'ਤੇ ਬੈਠੇ ਸੀ ਤਾਂ ਪੰਜਾਬ ਸਰਕਾਰ ਵੱਲੋਂ ਨੋਟੀਫਿਕੇਸ਼ਨ ਦੇ ਆਧਾਰ 'ਤੇ ਜਿਹੜੀਆਂ ਹਦਾਇਤਾਂ ਮਿਲੀਆਂ ਸੀਗੀਆਂ ਉਹਦੇ ਆਧਾਰ 'ਤੇ ਪੱਕੇ ਮੁਲਾਜ਼ਮ ਜਿੰਨੇ ਵੀ ਨੇ ਦਫ਼ਤਰ ਦੇ, ਚਾਹੇ ਉਹ ਕਲਰਕ ਆ, ਚਾਹੇ ਉਹ EO ਸਾਹਿਬ ਨੇ, ਚਾਹੇ ਉਹ ਕੋਈ ਵੀ ਨੇ, ਉਹਨਾਂ ਨੇ ਸਾਰੀਆਂ ਜਿਹੜੀਆਂ ਸਹੂਲਤਾਂ ਹਾਸਲ ਕਰ ਲਈਆਂ ਸਾਡੀ ਹੜਤਾਲ ਕਾਰਨ। ਲੇਕਿਨ ਸਾਨੂੰ ਉਹ ਵੀ ਸਹੂਲਤ ਨਹੀਂ ਮਿਲੀ ਵੀ ਸਾਨੂੰ ਇਹਨਾਂ ਨੇ ਕਮੇਟੀ ਦੇ ਅੰਡਰ ਹੀ ਕਰਿਆ ਹੋਵੇ, ਸਾਨੂੰ ਪ੍ਰੋਸੀਜਰ ਦੇ ਵਿੱਚ ਲਿਆਂਦਾ ਹੋਵੇ, ਸਾਡੀ ਤਨਖਾਹ ਵੀ ਪੂਰੀ ਨਹੀਂ ਦੇ ਰਹੇ। ਇਹ ਤਾਂ ਅਕਾਊਂਟੈਂਟ ਸਾਹਿਬ ਨਾਲ ਖਾਸ ਮਿਲ ਕੇ ਹੀ ਉਹੀ ਦੱਸ ਸਕਦੇ ਨੇ ਆਪਣੇ ਮਨ ਦੀ ਗੱਲ ਵੀ ਉਹ ਚਾਹੁੰਦੇ ਕੀ ਨੇ, ਉਹਨਾਂ ਨੂੰ ਕਿਹਨੇ ਰੋਕਿਆ ਹੋਇਆ। ਜੇ ਅਸੀਂ ਹੁਣ ਤੋਹਮਤ ਲਾਈਏ ਤਾਂ ਪਹਿਲਾਂ ਮੈਂ ਦੱਸ ਕੇ ਹਟਿਆ ਵੀ ਜਿਹੜੀਆਂ ਹਾਈ ਕਮਾਂਡਾਂ ਬੈਠੀਆਂ ਹੁੰਦੀਆਂ ਨੇ ਉਹਨਾਂ ਦੇ ਸ਼ਹਿ ਤੋਂ ਬਗੈਰ ਕੋਈ ਵੀ ਵਰਕਰ ਕੋਈ ਵੀ ਅਧਿਕਾਰੀ ਕੁਛ ਨਹੀਂ ਕਰ ਸਕਦਾ। ਅਗਰ ਜੇ ਤੁਹਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਕੀ ਅੱਗੇ ਦਾ ਸੰਘਰਸ਼? ਅੱਗੇ ਦਾ ਸੰਘਰਸ਼ ਇਹ ਅਸੀਂ ਦੱਸ ਚੁੱਕੇ ਹਾਂ ਵੀ ਪੰਜਾਬ ਪੱਧਰ 'ਤੇ ਅਸੀਂ ਆਪਣੇ ਹਾਈ ਕਮਾਂਡ ਸੂਬਾ ਪ੍ਰਧਾਨ ਅਸ਼ੋਕ ਸਾਰਵਾਨ ਜੀ ਨਾਲ ਅਤੇ ਸੂਬਾ ਸਕੱਤਰ ਰਮੇਸ਼ ਗੈਚੰਡ ਜੀ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ, ਉਹਨਾਂ ਨਾਲ ਗੱਲ ਸਲਾਹਬਾਤ ਕਰ ਚੁੱਕੇ ਹਾਂ ਅਤੇ ਉਹਨਾਂ ਵੱਲੋਂ ਸਾਨੂੰ ਪੂਰੀ ਹਮਾਇਤ ਆ ਅਤੇ ਤਕਰੀਬਨ ਸਮਰਾਲਾ ਸ਼ਹਿਰ ਦੇ ਆਲੇ ਦੁਆਲੇ ਜਿੰਨੀਆਂ ਵੀ ਹੋਰ ਨਗਰ ਕੌਂਸਲਾਂ ਨੇ ਸਾਰਿਆਂ ਵੱਲੋਂ ਸਾਨੂੰ ਜਿਹੜਾ ਸਹਿਯੋਗ ਮਿਲੂਗਾ। ਅਸੀਂ ਬਹੁਤ ਸਾਰੀਆਂ ਕਮੇਟੀਆਂ ਦੇ ਸਹਿਯੋਗ ਨਾਲ ਪੰਜਾਬ ਭਰ ਵਿੱਚ ਇਸ ਵਿਸ਼ੇ 'ਚ ਸੰਘਰਸ਼ ਕਰਾਂਗੇ।
ਉੱਥੇ ਹੀ ਨਗਰ ਕੌਂਸਲ ਦੀ ਸੈਨੀਟਰੀ ਇੰਸਪੈਕਟਰ ਨੇ ਕਿਹਾ ਕਿ ਸਫਾਈ ਸੇਵਕਾਂ ਦੀਆਂ ਜਾਇਜ਼ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਕਿਉਂਕਿ ਸਫਾਈ ਸੇਵਕਾਂ ਦੀ ਹੜਤਾਲ ਕਾਰਨ ਸ਼ਹਿਰ ਅੰਦਰ ਸਫਾਈ ਦਾ ਬੁਰਾ ਹਾਲ ਹੈ। ਮਹਿੰਗਾਈ ਦੇ ਦੌਰ 'ਚ ਸਫਾਈ ਸੇਵਕਾਂ ਦੀ ਤਨਖਾਹ 'ਚ ਵਾਧਾ ਕਰਨਾ ਚਾਹੀਦਾ। ਕੀ ਨਾਮ ਹੈ ਮੈਮ? ਕੀ ਨਾਮ? ਮੈਡਮ, ਨਗਰ ਸਫਾਈ ਸੇਵਕਾਂ ਨੇ ਹੜਤਾਲ ਕੀਤੀ ਹੈ ਔਰ ਦਫ਼ਤਰ ਨੂੰ ਤਾਲੇ ਲਗਾ ਦਿੱਤੇ ਨੇ, ਤੁਸੀਂ ਸਾਰਾ ਸਟਾਫ ਬਾਹਰ ਬੈਠਾ ਵਾ, ਇਹਨਾਂ ਦੀ ਮੰਗਾਂ ਨੂੰ ਲੈ ਕੇ ਕੀ ਕਹੋਗੇ? ਜੀ, ਮੈਂ ਤਾਂ ਇਹੀ ਕਹੂੰਗੀ ਕਿ ਇਹਨਾਂ ਦੀ ਜੋ ਵੀ ਮੰਗਾਂ ਨੇ ਉਹ ਰੂਲਾਂ ਅਤੇ ਹਦਾਇਤਾਂ ਅਨੁਸਾਰ ਪੂਰੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਅਸੀਂ ਵੀ ਇਹਨਾਂ ਦੇ ਫਿਰ ਕੰਮ ਕਰੀਏ ਅਤੇ ਸਾਰੇ ਸ਼ਹਿਰ 'ਚ ਜਿਹੜਾ ਗੰਦ ਪਿਆ ਹੋਇਆ ਉਹ ਹੜਤਾਲ ਕਰਕੇ ਪਿਆ ਹੋਇਆ, ਜਿਹੜਾ ਸਾਰੇ ਲੋਕ ਤੰਗ ਹੋਏ ਹੋਏ ਆ ਕਿ ਉਹ ਇਹਨਾਂ ਦੀ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਫਿਰ ਰੈਗੂਲਰ ਚੱਲ ਸਕੇ। ਕਿਹੜੀਆਂ ਮੰਗਾਂ ਨੇ ਜਿਹੜੀਆਂ ਪੂਰੀਆਂ? ਜੀ, ਉਹ ਤਾਂ ਇਹ ਦੱਸ ਸਕਦੇ, ਕਹਿੰਦੇ ਆ ਵੀ ਸਾਡੀ ਵੀ ਤਨਖਾਹ 'ਚ ਵਾਧਾ ਹੋਇਆ ਉਹ ਨਹੀਂ ਮਿਲਿਆ ਸਾਨੂੰ, ਰੈਗੂਲਰ ਨਹੀਂ ਕੀਤਾ ਨਾ ਕੰਟਰੈਕਟ 'ਤੇ ਕਰ ਰਿਹਾ, ਇਸ ਤਰ੍ਹਾਂ ਦੀਆਂ ਕੁਛ ਮੰਗਾਂ ਹੈਗੀਆਂ ਇਹਨਾਂ ਦੀਆਂ। ਹੁਣ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗ ਚੁੱਕੇ ਨੇ, ਬਹੁਤ ਗੰਦ ਪਿਆ, ਗਰਮੀ ਦਾ ਮੌਸਮ ਹੈ, ਤੁਸੀਂ ਕੋਈ ਹੋਰ ਵਿਵਸਥਾ ਵੀ ਕੀਤੀ ਹੈ ਸਫਾਈ ਲਈ? ਨਹੀਂ ਨਹੀਂ ਜੀ, ਸਾਡੇ ਕੋਲ ਜਿਹੜੇ ਹੋਰ ਕੋਈ ਵਿਵਸਥਾ ਹੈ ਹੀ ਨਹੀਂ, ਇਹੀ ਨੇ 59 ਜੋ ਸਫਾਈ ਸੇਵਕ ਨੇ ਇਹੀ ਚੱਕਦੇ ਆ ਸਾਰਾ ਸ਼ਹਿਰ ਦਾ ਕੂੜਾ। ਫਿਰ ਬਿਮਾਰੀ ਫੈਲਣ ਦਾ ਚਾਂਸ ਨੇ, ਇਸ ਤਰ੍ਹਾਂ ਕੀਤਾ ਜਾਊਗਾ, ਮੈਨੇਜ ਕਿਵੇਂ ਕਰੋਗੇ? ਜੀ, ਹੁਣ ਤਾਂ ਅਸੀਂ ਰਿਕੁਐਸਟ ਹੀ ਕਰ ਸਕਦੇ ਹਾਂ ਕਿ ਇਹਨਾਂ ਦੀ ਡਿਮਾਂਡ ਜਲਦੀ ਤੋਂ ਜਲਦੀ ਪੂਰੀ ਕੋਈ ਹੋਵੇ ਤਾਂ ਕਿ ਵੀ ਅੱਗੇ ਅਸੀਂ ਕਿਸੇ ਵੀ ਕੁਝ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਹੁੰਦੀ ਆ, ਕੋਈ ਬਿਮਾਰੀ ਪੈਦਾ ਹੁੰਦੀ ਆ ਜਾਂ ਉਸ ਨੂੰ ਪਹਿਲਾਂ ਹੀ ਕੰਟਰੋਲ ਕੀਤਾ ਜਾ ਸਕੇ। ਜੇਕਰ ਹੜਤਾਲ ਇਹਨਾਂ ਦੀ ਲੰਬੀ ਚੱਲਦੀ ਆ, ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤੁਸੀਂ ਫਿਰ ਕੀ ਉਪਾਅ ਕਰੋਗੇ ਸ਼ਹਿਰ ਦੀ ਸਫਾਈ ਵਿਵਸਥਾ ਦਾ? ਜੀ, ਇਹਦੇ ਇਸ ਸਵਾਲ ਦਾ ਜਵਾਬ ਤਾਂ ਜੀ ਈਓ ਸਾਹਿਬ ਹੀ ਦੇ ਸਕਦੇ ਆ ਵੀ ਉਹਨਾਂ ਨੇ ਕੀ ਕਰਨਾ ਅੱਗੇ ਕੌਂਸਲ ਦੇ ਲੇਖਾਕਾਰ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਡੀਸੀ ਰੇਟ ਮੁਤਾਬਿਕ ਹੀ ਸਫਾਈ ਸੇਵਕਾਂ ਨੂੰ ਤਨਖਾਹ ਦਿੱਤੀ ਜਾ ਰਹੀ ਹੈ, ਪਰ ਸਫਾਈ ਸੇਵਕ ਕੀਰਤੀ ਮਹਿਕਮੇ ਦੇ ਇੱਕ ਹੋਰ ਨੋਟੀਫਿਕੇਸ਼ਨ ਦਾ ਹਵਾਲਾ ਦੇ ਕੇ 9900 ਰੁਪਏ ਤਨਖਾਹ ਮੰਗ ਰਹੇ ਨੇ, ਜਿਸ ਬਾਰੇ ਸਪਸ਼ਟੀਕਰਨ ਲੈਣ ਲਈ ਕੀਰਤੀ ਮਹਿਕਮੇ ਨੂੰ ਪੱਤਰ ਭੇਜਿਆ ਗਿਆ। ਸਫਾਈ ਸੇਵਕਾਂ ਦੀ ਹੜਤਾਲ ਕੀਤੀ ਹੋਈ ਹੈ, ਇੱਕ ਡੀਸੀ ਸਾਹਿਬ ਵੱਲੋਂ ਸਵੀਪਰਾਂ ਦਾ ਜੋ ਰੇਟ ਲਾਗੀ ਜਾਰੀ ਕੀਤਾ ਜਾਂਦਾ ਨਾ, ਅਸੀਂ ਉਹੀ ਰੇਟ ਦੇ ਰਹੇ ਹਾਂ ਇਹਨਾਂ ਨੂੰ। ਇੱਕ ਲੇਬਰ ਡਿਪਾਰਟਮੈਂਟ ਵੱਲੋਂ ਕਲਾਸ ਦਰਜਾ 4 ਦਾ ਇੱਕ ਹੋਰ ਦੂਸਰਾ 9992 ਦਾ ਕੋਈ ਰੇਟ ਵੀ ਲਿਖਿਆ ਹੋਇਆ, ਇਹ ਕਹਿੰਦੇ ਨੇ ਸਾਨੂੰ ਡੀਸੀ ਸਾਹਿਬ ਦੇ ਜਿਹੜੇ ਲੁਧਿਆਣੇ ਵੱਲੋਂ ਡੀਸੀ ਸਾਹਿਬ ਵੱਲੋਂ 9192 ਵਾਲਾ ਰੇਟ ਨਹੀਂ, ਅਸੀਂ ਤਾਂ ਲੇਬਰ ਡਿਪਾਰਟਮੈਂਟ ਦਾ 9992 ਵਾਲਾ ਰੇਟ ਸਾਨੂੰ ਦੇਣਾ। ਉਹਦੇ ਲਈ ਅਸੀਂ ਲੇਬਰ ਡਿਪਾਰਟਮੈਂਟ ਨੂੰ ਕਲੈਰੀਫਿਕੇਸ਼ਨ ਲਈ ਲੈਟਰ ਵੀ ਲਿਖੀ ਹੋਈ ਹੈ, ਪਰ ਅਜੇ ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ, ਪਰ ਇਹ ਉਸ ਚੀਜ਼ 'ਤੇ ਕਹਿੰਦੇ ਨੇ ਵੀ ਹੋਰ ਵੀ ਸਾਨੂੰ ਤਾਂ 9992 ਦਾ ਰੇਟ ਦਿਓਗੇ ਤਾਂ ਅਸੀਂ ਕੰਮ ਕਰਨਾ, ਨਹੀਂ ਤਾਂ ਅਸੀਂ ਹੜਤਾਲ ਤੋਂ ਬੈਠੇ। ਇੱਕ ਤੁਹਾਡੇ ਐਲੀਗੇਸ਼ਨ ਲੱਗ ਰਹੇ ਵੀ ਤੁਸੀਂ ਕਮਿਸ਼ਨ ਮੰਗਦੇ ਹੋ? ਨਹੀਂ ਸਰ, ਤੁਸੀਂ ਤਾਂ ਦੇਖੋ ਜੀ, ਸਟਾਫ ਨੂੰ 1 ਤਰੀਕ ਨੂੰ ਸਾਰੀ ਤਨਖਾਹ EPF ਵਗੈਰਾ ਸਭ ਕੁਝ ਟਾਈਮ ਸਿਰ, ਅਸੀਂ ਜੋ ਕਿਸ਼ਤਾਂ ਉਹਨਾਂ ਦੀਆਂ LIC ਦੀਆਂ ਬੈਂਕ ਲੋਨ ਕੱਢਦੇ ਹਾਂ, ਅਸੀਂ 1 ਤਰੀਕ ਨੂੰ ਤਨਖਾਹ ਸਾਰੇ ਸਟਾਫ ਦੀ ਭੇਜ ਦਿੰਦੇ ਹਾਂ। ਈਵਨ ਇਹਨਾਂ ਦਾ ਵੀ, ਮੁਲਾਜ਼ਮਾਂ ਦਾ ਵੀ, ਜੋ EPF ਜਾਂ ESI ਹੈ ਉਹ ਠੇਕੇਦਾਰ ਤੋਂ ਅਸੀਂ ਰਸੀਦ ਲੈ ਕੇ ਬਕਾਇਦਾ ਪਰੂਫ ਲਈਦਾ ਉਹਦੇ ਤੋਂ ਵੀ ਜੋ EPF ESI ਟਾਈਮ ਸਿਰ ਜਮ੍ਹਾਂ ਹੁੰਦੀਆਂ ਦੀ ਰਸੀਦਾਂ ਅਤੇ ਬਕਾਇਦਾ ECR ਦੀਆਂ ਕਾਪੀ ਲਈਦੀਆਂ ਨੇ ਵੀ ਤਾਂ ਕਿ ਅਸੀਂ ਅਗਲੀ ਤਨਖਾਹ ਰਿਲੀਜ਼ ਕਰ ਸਕੀਏ, ਤਾਂ ਹੀ ਇਹਨਾਂ ਮੁਲਾਜ਼ਮਾਂ ਨੂੰ ਟਾਈਮ ਸਿਰ ਉਹਨਾਂ ਦੇ EPF ਦੇ ਪੈਸੇ ਵੀ ਮਿਲਦੇ ਰਹੇ ਨੇ ਉਹਦੇ ਵਿੱਚੋਂ। ਇੱਕ ਸਰ, ਇਹਨਾਂ ਦੇ ਹੜਤਾਲ 'ਤੇ ਬੈਠਣ ਕਾਰਨ ਸ਼ਹਿਰ ਵਿੱਚ ਗੰਦਗੀ ਬਹੁਤ ਜ਼ਿਆਦਾ ਫੈਲ ਚੁੱਕੀ ਹੈ, ਉਹਦੇ ਲਈ ਤੁਸੀਂ ਕੀ ਪ੍ਰਬੰਧ ਪੁਖਤਾ ਪ੍ਰਬੰਧ? ਸਰ, ਉਹਦੇ ਲਈ ਫਿਰ ਜ਼ਿਆਦਾ ਈਓ ਸਾਹਿਬ ਦੱਸ ਦੇ ਦਿਓ, ਮੇਰਾ ਤਾਂ ਅਕਾਊਂਟਸ ਦਾ ਕੰਮ ਹੈ ਨਾ, ਮੈਂ ਤਾਂ ਅਕਾਊਂਟਸ ਬਣਾ ਦਿੱਤਾ ਹੈ ਡਿਪਾਰਟਮੈਂਟ। ਈਓ ਸਾਹਿਬ ਨੇ ਵੀ ਕਿਹਾ ਹੈ ਵੀ ਜੋ ਇਹਨਾਂ ਦਾ ਬਣਦਾ ਵਾ ਵੀ ਉਹ ਦਿੱਤਾ ਜਾਵੇ? ਨਹੀਂ, ਈਓ ਸਾਹਿਬ ਇਹੀ ਕਹਿ ਰਹੇ ਨੇ ਵੀ ਸਾਨੂੰ ਜਦੋਂ ਕੋਈ ਕਲੈਰੀਫਿਕੇਸ਼ਨ ਆ ਜਾਏਗੀ ਅਸੀਂ ਦੇ ਦਾਂਗੇ, ਕਿਉਂਕਿ ਮੈਂ ਤਾਂ ਇੰਚਾਰਜ, ਮੈਂ ਨਹੀਂ ਨਾ ਇੰਚਾਰਜ, ਤਾਂ ਫਿਰ ਈਓ ਸਾਹਿਬ ਨੇ ਨਾ। ਨਹੀਂ, ਉਹਨਾਂ ਦਾ ਕਹਿਣਾ ਹੈ ਜਿਹੜਾ ਬਕਾਇਆ ਵਾ ਈਓ ਸਾਹਿਬ ਅਤੇ ਪ੍ਰਧਾਨ ਜੀ ਨੇ ਕਿਹਾ ਵੀ ਦੇ ਦਿਓ ਜੋ ਬਣਦਾ ਕਿਰਾਇਆ ਆਵੇ ਇਹਨਾਂ ਦਾ ਬਕਾਇਆ। ਇਹਨਾਂ ਦਾ ਨਾ 9192 ਵਾਲਾ ਰੇਟ ਜਿਹੜਾ ਸਰਕਾਰ ਨੇ 1.5 ਸਾਲ ਪਹਿਲਾਂ ਲਾਗੂ ਕੀਤਾ ਸੀ, ਉਹ ਕਰੋਨਾ ਕਰਕੇ ਸਰਕਾਰ ਨੇ ਇੱਕ ਵਾਰੀ ਚਿੱਠੀ ਲਾਗੂ ਕਰਕੇ ਨਾ ਚਿੱਠੀ ਵਾਪਸ ਲੈ ਲਈ ਸੀ, ਅਤੇ ਜਦੋਂ ਲੈਟਰ ਵਾਪਸ ਲੈ ਲਈ ਅਸੀਂ ਉਹ ਰੇਟ ਵਾਪਸ ਨਹੀਂ ਲਿਆ ਜਿਹੜਾ ਨਵਾਂ ਲਾਗੂ ਕਰ ਲਿਆ ਸੀ। ਈਵਨ ਦੂਜੀਆਂ ਕਮੇਟੀਆਂ ਨੇ ਉਹ ਰੇਟ ਪੁਰਾਣੇ ਵਾਲਾ ਲਾਗੂ ਕਰ ਲਿਆ ਸੀ, ਅਸੀਂ ਉਹੀ ਰੇਟ ਜਿਹੜਾ ਵਧਿਆ ਰੇਟ ਲਾਗੂ ਰੱਖਿਆ ਵੀ ਚਲੋ ਜਿਹੜਾ 400 ਰੁਪਇਆ ਮਹੀਨਾ ਵਧਿਆ ਵੀ ਉਹਨੂੰ ਅਸੀਂ ਵਾਪਸ ਕਾਹਨੂੰ ਲਿਆਉਣਾ, ਵੀ ਇਹ ਬੰਦੇ ਫਿਰ ਇਤਰਾਜ਼ ਕਰਨਗੇ ਵੀ ਤੁਸੀਂ ਇੱਕ ਵਾਰੀ ਲਾਗੂ ਕਰਤਾ ਦੁਬਾਰਾ ਤੁਸੀਂ ਸਾਡਾ ਪੁਰਾਣਾ ਰੇਟ ਕਿਉਂ ਤੁਹਾਨੂੰ ਦੇ ਰਹੇ ਹੋ? ਅਸੀਂ ਉਹੀ ਰੇਟ ਲਾਗੂ ਰੱਖਿਆ 1.5 ਸਾਲ, ਜਦਕਿ ਦੂਜੀਆਂ ਕਮੇਟੀਆਂ ਨੇ ਘੱਟ ਵਾਲਾ 400 ਘੱਟ ਵਾਲਾ ਰੇਟ ਲਗਾ ਦਿੱਤਾ। ਬਾਕੀ ਕਮੇਟੀਆਂ ਨੇ ਨੇੜੇ ਤੇੜੇ ਕਮੇਟੀਆਂ ਉਹਨਾਂ 'ਚ ਵਧਿਆ ਹੋਇਆ ਦੇ ਰਹੇ ਹਾਂ, ਪਤਾ ਦੇ ਰਹੇ ਨਾ ਜੀ, ਹੁਣ ਜੇ ਮਾਛੀਵਾੜਾ ਸਾਹਿਬ ਦੇ ਰਹੇ ਨੇ ਤਾਂ ਪਤਾ ਕਰ ਲਓ ਨਾ ਉੱਥੇ ਦੇ ਰਹੇ ਕਿ ਨਹੀਂ, ਜਾਂ ਤਾਂ ਅਸੀਂ ਕੁਝ ਗਲਤ ਕਹਿ ਰਹੇ ਹੋਈਏ ਤਾਂ ਇਹ ਕਹਿੰਦੇ ਖੰਨਾ ਕਮੇਟੀ ਦੇ ਰਹੀ ਹੈ, ਪਰ ਮਾਛੀਵਾੜਾ ਸਾਹਿਬ ਵੀ ਤਾਂ ਹਜੇ ਤਾਂ ਉੱਥੇ ਵੀ ਲਾਗੂ ਨਹੀਂ ਹੋਇਆ ਕੋਈ ਇਸ ਤਰ੍ਹਾਂ ਦਾ।
ਜਿਹੜਾ ਹੁਣ ਤਾਲਾ ਲੱਗਿਆ ਹੋਇਆ ਉਹ ਕਿੱਦਾਂ ਖੁਲਵਾਇਆ ਜਾਏ? ਚਲੋ ਉਹੀ ਹਿਸਾਬ ਨਾਲ ਗੱਲ ਕਰ ਸਕਦੇ ਤੁਸੀਂ, ਹਰ ਚੀਜ਼ ਦਾ ਤਾਂ ਮੈਂ ਜਵਾਬ ਨਹੀਂ ਨਾ ਦੇ ਸਕਦਾ ਉਹਦੇ ਲਈ। ਸਮਰਾਲਾ ਤੋਂ ਅਨੁਰਾਗ, ਲਿਵਿੰਗ ਇੰਡੀਆ ਨਿਊਜ਼, ਚੰਡੀਗੜ੍ਹ।